सरकारी कॉलेज है जिहड़े उन्हां दे विच पिछले 25 सालां तों कोई भर्ती नहीं हो रही ते उह पूरी तरह वेले हो चुके ने कि जिथे 1872 बंदे पढ़ाउंदे होणे चाहीदे सीगे पंजाब दे सरकारी कॉलेजां च हुण उत्थे 300 दे करीब बंदा पढ़ा रहा। सारियां यूनिवर्सिटीयां दे गेटां ते डिग्रियां नूं अग लाई गई विरोध वजों। देखो डिग्रियां नूं अग लाउणा किड्डा मंदभागा शब्द है ना, जिन्हां नूं लोक ड्राइंग रूमां च शीशियां च जड़ा जड़ा के रखदे ने। गवर्नमेंट एक इस तरीके नाल तुरी हुई है भी इन्हां नूं एक जगाड़ जे तरीके दे नाल भी इन्हां नूं चलाया जावे। कितों कोई बंदा फड़ लो, कोई पढ़ा गया, कोई 5 दिनां लई पढ़ा गया, कोई 6 महीनां लई पढ़ा गया, कोई 10 दिनां लई पढ़ा गया, हिसाब ला सकदे हो। जिहड़े पंजाब दे विच 47 कॉलेज ने, पंजाब दी जिहड़ी कि पापूलेशन 3 करोड़ है, हरियाणा जिहड़ा साढ़े चों टुट के बणिया उहदी पापूलेशन है जिहड़ी 2.5 करोड़ है ते उहदे 170 कॉलेज ने। मैनूं ऐं लगदा वी पंजाब नाल जान बुझ के किसी किस्म का धक्का किया जा रहा है। हरियाणा आ साढ़े तो ही टुट के बनया, पंजाब का हिस्सा सी, हिमाचल पंजाब का हिस्सा सी, वह किमें अगे वध गए। उत्थे 170 कॉलेज ने, साढ़े को 47 जिहड़े वह भी चल नहीं रहे। 117 मैंबर ने साढ़े, 117 की जिम्मेवारी यह बनती है 117 कॉलेज खोल के देन इत्थे दे लोगों को। सरकारी कॉलेज बचाओ मंच का जिहड़ा इत्थे धरना चल रहा, असी जिहड़ियां मुख मंगां गईआं उन्हां बारे विस्थार नाल अपने दर्शकों नाल जानकारी सांझी करन दी कोशिश कर रहे हैं। थाडे नाल रिसर्च स्कॉलर मौजूद ने, बई जी पहला जान पछाण कराओ अपने साडे दर्शकों नाल। मेरा नाम बलविंदर सिंह, मैं पंजाब यूनिवर्सिटी चंडीगढ़ विखे रिसर्च स्कॉलर हाँ। जिहड़ियां इह तुहाडा तुसीं मंच चला रहे हो, इहदियां जिहड़ियां मुख मंगां गईआं सरकारी कॉलेज बचाओ मंच, उह थाडे नाल विस्थार नाल साडे दर्शकों नाल सांझीआं करो। सब तो पहलां तां तुहाडे चैनल दा शुक्रिया। जिहड़ी पंजाब सरकार आ जां भारत सरकार भी आ, इह जिहड़ी एजुकेशन नूं प्राइवेटेशन सारे फील्ड नूं ही प्राइवेटेशन दा इहनूं रोग लग चुका, एजुकेशन नूं सरकारां ने लगाया होया रोग हैगा, तां असीं उस प्राइवेटेशन दे खिलाफ सरकारी जिहड़े इंस्टीट्यूट आ उच्च विद्या दे उहनां नूं असीं मुड़ तों पुराना उहनां दा रुतबा बहाल करन दी साडियां मंगां। उहदे विच साडी मुख मंग आ कि सरकारी कॉलेजां च 90% दे करीब खाली पईआं गईआं पोस्टां, पर जिहड़े रैगूलर प्रोफैसर नहीं है उहनां दी भर्ती तुरंत कीती जावे। उस तों बिना कॉन्स्टिट्यूएंट कॉलेज ने ਉਹਨਾਂ ਨੂੰ ਜਿਹੜੀਆਂ ਯੂਨੀਵਰਸਿਟੀਆਂ ਦੇ ਪੱਲੇ ਪਾ ਦਿੱਤਾ ਗਿਆ, ਯੂਨੀਵਰਸਿਟੀਆਂ ਤੋਂ ਚੱਲ ਨਹੀਂ ਰਹੇ ਪ੍ਰੋਪਰ, ਉਹਨਾਂ ਨੂੰ ਸਰਕਾਰ ਆਪਣੇ ਕੰਟਰੋਲ 'ਚ ਲੈ ਕੇ 31 ਦੇ ਕਰੀਬ ਕਾਲਜ ਨੇ ਉਹਨਾਂ ਨੂੰ ਉਹਨਾਂ 'ਚ ਭਰਤੀ ਕਰੀ ਜਾਵੇ। ਇਸ ਤੋਂ ਬਿਨਾਂ ਰੀਜਨਲ ਸੈਂਟਰ ਯੂਨੀਵਰਸਿਟੀ ਕੈਂਪਸ ਯੂਨੀਵਰਸਿਟੀਆਂ ਅਤੇ ਯੂਨੀਵਰਸਿਟੀ ਰੀਜਨਲ ਸੈਂਟਰ ਔਰ ਏਡਡ ਕਾਲਜਾਂ 'ਚ ਵੀ 1000 ਦੇ ਕਰੀਬ ਖਾਲੀ ਪਈਆਂ ਪੋਸਟਾਂ ਗਈਆਂ। ਉਹ ਸਾਡੀ ਮੰਗ ਆ ਕਿ ਉਹਨਾਂ ਨੂੰ ਰੈਗੂਲਰ ਉਹਨਾਂ ਦੀ ਭਰਤੀ ਕੀਤੀ ਜਾਵੇ। ਇਸ ਤੋਂ ਬਿਨਾਂ HEIS ਨਾਂ ਦੀ ਸੁਸਾਇਟੀ ਆ ਜਿਹੜੀ ਕਿ ਸਰਕਾਰੀ ਕਾਲਜਾਂ ਦੇ ਵਿੱਚ ਇੱਕ ਤਰ੍ਹਾਂ ਨਾਲ ਪ੍ਰਾਈਵੇਟ ਕਾਲਜ ਖੋਲ੍ਹਿਆ ਹੋਇਆ ਗਾ, ਉਹ ਬੰਦ ਕਰਕੇ ਉਹਨਾਂ ਨੂੰ ਸਰਕਾਰੀ ਉਹਨਾਂ ਦਾ ਦਰਜਾ ਦੇ ਕੇ ਅਤੇ ਉੱਥੇ ਪੋਸਟਾਂ ਮਨਜ਼ੂਰਸ਼ੁਦਾ ਪੋਸਟਾਂ ਦੀ ਗਿਣਤੀ ਵਧਾ ਕੇ ਉੱਥੇ ਰੈਗੂਲਰ ਭਰਤੀ ਕੀਤੀ ਜਾਵੇ। ਇਸ ਤੋਂ ਬਿਨਾਂ ਜਿਹੜੇ ਟੀਚਰ ਉੱਥੇ ਲੱਖੇ ਵੀ ਜਾਂਦੇ ਹੈਗੇ, ਕੱਚੇ ਅਧਿਆਪਕ ਆ, ਉਹ PTA ਫੰਡ ਜਿਹੜਾ ਬੱਚਿਆਂ ਤੋਂ ਲਿਆ ਜਾਂਦਾ ਉਹ ਬੱਚਿਆਂ ਦੇ ਉੱਤੇ ਬੱਚਿਆਂ ਦੀ ਲੁੱਟ ਆ ਸ਼ਰੇਆਮ, ਉਹ ਬੰਦ ਕਰਕੇ ਸਰਕਾਰ ਉੱਥੇ ਰੈਗੂਲਰ ਭਰਤੀ ਕਰੇ ਅਤੇ ਸਰਕਾਰ ਦੇ ਖਜ਼ਾਨੇ 'ਚੋਂ ਉਹਨਾਂ ਸਭ ਨੂੰ ਪੈਸੇ ਮਿਲੇ। ਕਿਉਂਕਿ ਇਹਦੇ ਨਾਲ ਹੋਰ ਵੀ ਹੈਗਾ ਕਿ ਜਿਹੜਾ ਜਿਹੜੀ ਰੈਗੂਲਰ ਭਰਤੀ ਆ ਨਾ ਉਹਦੇ ਵਿੱਚ ਹੀ ਰਿਜ਼ਰਵੇਸ਼ਨ ਹੁੰਦੀ ਆ, ਤਾਂ ਸਾਡੇ ਬਹੁਤ ਵੱਡਾ ਜਿਹੜਾ ਵਰਗ ਹੈਗਾ ਉਹ ਜਦੋਂ ਕੱਚੀਆਂ ਪੋਸਟਾਂ ਦੇ ਉੱਪਰ ਉਹ ਚੀਜ਼ ਲਾਗੂ ਨਹੀਂ ਹੁੰਦੀ ਤਾਂ ਉਹ ਵੀ ਸਾਡੇ ਤੋਂ ਬਾਹਰ ਹੈਗਾ। ਕਿਉਂਕਿ ਜਿਹੜੇ ਸਰਕਾਰੀ ਕਾਲਜ ਆ ਇਹਨਾਂ ਵਿੱਚ ਗਰੀਬ ਬੱਚੇ ਪੜ੍ਹਦੇ ਆ, ਪੇਂਡੂ ਬੱਚੇ ਪੜ੍ਹਦੇ ਆ, ਪੇਂਡੂ ਕੁੜੀਆਂ ਪੜ੍ਹਦੀਆਂ ਗਈਆਂ, ਦਲਿਤ ਘਰਾਂ ਦੇ ਬੱਚੇ ਪੜ੍ਹਦੇ ਆ, ਉਹਨਾਂ ਨੂੰ ਐਜੂਕੇਸ਼ਨ 'ਚੋਂ ਬਾਹਰ ਕੀਤਾ ਜਾ ਰਿਹਾ। ਪੰਜਾਬ ਦੇ 47 ਦੇ ਵਿੱਚੋਂ 38 ਕਾਲਜ ਪੇਂਡੂ ਖੇਤਰਾਂ ਦੇ ਵਿੱਚ ਆ ਗਏ, ਛੋਟੇ ਖੇਤਰਾਂ ਦੇ ਵਿੱਚ ਆ, ਉਹਨਾਂ ਦੇ ਵਿੱਚ ਸਿਰਫ 138 ਪ੍ਰੋਫੈਸਰ ਭਰਤੀ ਆ ਗਏ, ਬਾਕੀ ਸਾਰੀਆਂ ਪੋਸਟਾਂ ਉੱਥੇ ਕੱਚੇ ਅਧਿਆਪਕਾਂ ਤੋਂ ਕੰਮ ਲਿਆ ਜਾ ਰਿਹਾ। ਅੱਜ ਜਿਹੜਾ ਇਹ ਤੁਸੀਂ ਪ੍ਰੋਗਰਾਮ ਦਿੱਤਾ ਸੀਗਾ, ਇਕੱਠ ਕੀਤਾ ਗਿਆ ਸੀਗਾ, ਮੰਗ ਪੱਤਰ ਦਿੱਤਾ ਗਿਆ, ਉਹਦੇ ਬਾਰੇ ਸਾਡੇ ਨਾਲ ਜਾਣਕਾਰੀ ਸਾਂਝੀ ਕਰੋ ਕਿ ਇਹ ਪ੍ਰੋਗਰਾਮ ਦੇ ਇਹ ਮੰਚ ਦੇ ਪਿੱਛੇ ਕੌਣ ਹੈ, ਕਿਹੜੀਆਂ ਕਿਹੜੀਆਂ ਯੂਨੀਵਰਸਿਟੀਆਂ ਜਾਂ ਕਿਹੜੇ ਕਿਹੜੇ ਵਿਦਿਆਰਥੀ ਆ ਜਾਂ ਮਤਲਬ ਕਿ ਕੌਣ ਕੌਣ ਇਸ ਦੇ ਵਿੱਚ ਸ਼ਾਮਲ ਹੈ ਅਤੇ ਕਿਹਨੂੰ ਮੰਗ ਪੱਤਰ ਦਿੱਤਾ ਗਿਆ? ਪਿਛਲੇ 2 ਦਹਾਕਿਆਂ ਤੋਂ ਸਰਕਾਰੀ ਕਾਲਜਾਂ ਦੇ ਵਿੱਚ ਭਰਤੀ ਨਹੀਂ ਕੀਤੀ ਗਈ ਰੈਗੂਲਰ। ਉਹ ਜਿਹੜੇ ਬੇਰੁਜ਼ਗਾਰ ਆ ਗਏ, ਜਿਹੜੇ ਯੂਨੀਵਰਸਿਟੀਆਂ 'ਚ ਪੜ੍ਹ ਰਹੇ ਆ, ਨੈੱਟ PhD ਪਾਸ ਆ ਜਾਂ PhD ਕਰ ਰਹੇ ਆ, ਬੇਰੁਜ਼ਗਾਰ ਆ, ਲੰਮੇ ਸਮੇਂ ਤੋਂ ਉਹ ਸਰਕਾਰ ਵੱਲ ਦੇਖ ਰਹੇ ਆ ਕਿ ਭਰਤੀ ਆਵੇਗੀ, ਤਾਂ ਪਰ ਸਰਕਾਰ ਵੱਲੋਂ ਕਾਲਜ ਖਾਲੀ ਕੀਤੇ ਹੋਏ ਪਏ ਆ, ਸਰਕਾਰ ਵੱਲੋਂ ਭਰਤੀ ਨਹੀਂ ਹੋ ਰਹੀ। ਉਹ ਬੇਰੁਜ਼ਗਾਰਾਂ ਦਾ ਮੰਚ ਹੈਗਾ, ਉਹ ਬੇਰੁਜ਼ਗਾਰਾਂ ਦਾ ਇਕੱਠ ਹੈਗਾ, ਉਹ ਸਾਰੇ ਇਕੱਠੇ ਹੋ ਕੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਪੰਜਾਬੀ ਯੂਨੀਵਰਸਿਟੀ ਪਟਿਆਲਾ, ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਅਤੇ ਹੋਰ ਕਈ ਯੂਨੀਵਰਸਿਟੀਆਂ 'ਚੋਂ ਜਿਹੜੇ ਪੜ੍ਹੇ ਹੋਏ ਵਿਦਿਆਰਥੀ ਆ, ਉਹਨਾਂ ਨੇ ਸਾਂਝਾ ਮੰਚ ਬਣਾਇਆ ਗਾ ਸਰਕਾਰੀ ਕਾਲਜ ਬਚਾਓ ਮੰਚ। ਤਾਂ ਇਹ ਉਸ ਮੰਚ ਵੱਲੋਂ ਸਾਡਾ ਜਿਹੜਾ ਮੰਗ ਪੱਤਰ ਆ ਉਹ ਪੰਜਾਬ ਦੇ ਮੁੱਖ ਮੰਤਰੀ ਨੂੰ ਅਸੀਂ DPI ਦੇ ਥਰੂ ਉਹਨਾਂ ਤੱਕ ਪਹੁੰਚਾਇਆ ਗਾ, ਪੰਜਾਬ ਸਰਕਾਰ ਤੋਂ, ਪੰਜਾਬ ਦੇ ਮੁੱਖ ਮੰਤਰੀ ਤੋਂ ਸਾਡਾ ਮੰਗ ਇਸ ਪੱਤਰ ਉਹਨਾਂ ਦੇ ਨਾਮ ਆ ਅਤੇ DPI ਕਾਲਜਿਸ ਨੂੰ ਅਸੀਂ ਇਹ ਮੰਗ ਪੱਤਰ ਸੌਂਪਿਆ ਗਾ। ਪਿਛਲੇ ਜਿਹੜੇ 24 ਸਾਲਾਂ ਤੋਂ 26 ਸਾਲਾਂ ਤੋਂ
ਜਿਹੜੀਆਂ ਟੀਚਰਾਂ ਦੀਆਂ ਪ੍ਰੋਫੈਸਰਾਂ ਦੀਆਂ ਭਰਤੀਆਂ ਨਹੀਂ ਕੀਤੀਆਂ ਗਈਆਂ ਪੰਜਾਬ ਦੇ ਵਿੱਚ ਅਤੇ ਕਾਲਜ ਆ ਜਿਹੜੇ ਉਹ ਵਿਹਲੇ ਪਏ ਆ, ਜਿਸ ਨੂੰ ਲੈ ਕੇ ਇਹ ਮੋਰਚਾ ਰਿਸਰਚ ਸਕਾਲਰਾਂ ਵੱਲੋਂ ਵਿੱਢਿਆ ਗਿਆ, ਉਸ ਦੇ ਬਾਬਤ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਆ ਜਿਹੜੇ ਇਸ ਮੰਚ ਨੂੰ ਚਲਾਉਣ ਵਾਲੇ, ਜਿਹੜੀ 21 ਮੈਂਬਰੀ ਕਮੇਟੀ ਬਣੀ ਆ ਉਹਦੇ ਮੈਂਬਰ ਸਾਡੇ ਨਾਲ ਮੌਜੂਦ ਹੈ, ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲਾਂ ਸਾਡੇ ਨਾਲ ਬਿੱਲਾ ਧਾਲੀਵਾਲ ਜੀ ਮੌਜੂਦ ਨੇ, ਰਵਿੰਦਰ ਸਿੰਘ ਬਿੱਲਾ ਧਾਲੀਵਾਲ ਸੈਨੇਟ ਦੀਆਂ ਚੋਣਾਂ ਵੀ ਲੜ ਰਹੇ ਨੇ ਅਤੇ ਇੱਕੋ ਇੱਕ ਉਮੀਦਵਾਰ ਆ ਜਿਹੜੇ ਸੈਨੇਟ ਚੋਣਾਂ ਦੇ ਉਮੀਦਵਾਰ ਆ, ਅਤੇ ਇੱਥੇ ਇਸ ਸੰਘਰਸ਼ ਦੇ ਵਿੱਚ ਆ ਜਿਹੜਾ ਉਹ ਆਪਣਾ ਰੋਲ ਵੀ ਅਦਾ ਕਰ ਰਹੇ ਆ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰੇ, ਧੰਨਵਾਦ। ਬਾਈ ਜੀ, ਅਸੀਂ ਇਹ ਜਾਣਨਾ ਚਾਹਾਂਗੇ ਵੀ ਜਿਹੜਾ ਇਹ ਮੰਚ ਲਾਇਆ ਗਿਆ ਇਹਦੇ ਵਿੱਚ ਇਹਦੀਆਂ ਮੰਗਾਂ ਕੀ ਆ, ਮੁੱਖ ਮੰਗਾਂ ਕੀ ਆ? ਮੁੱਖ ਮੰਗ ਤਾਂ ਵੀਰੇ ਇਹੀ ਹੈ ਜੀ, 1995 ਦੇ ਵਿੱਚ ਲਾਸਟ ਜਿਹੜੀ ਪੰਜਾਬ ਦੀ ਸਰਕਾਰੀ ਜਿਹੜੀ ਪੰਜਾਬ ਦੀ ਸਰਕਾਰੀ ਪ੍ਰੋਫੈਸਰ ਦੀ ਪੋਸਟ ਆ ਉਹ ਨਿਕਲੀ ਆ, ਮੰਨ ਲਓ 26 ਸਾਲ ਹੋ ਗਏ ਆ। ਇੱਕ ਮਤਲਬ ਤੁਸੀਂ ਬੜੇ ਹੈਰਾਨ ਹੋਵੋਗੇ ਸੁਣ ਕੇ ਕਿ ਜਿੱਥੇ 1872 ਬੰਦੇ ਪੜ੍ਹਾਉਂਦੇ ਹੋਣੇ ਚਾਹੀਦੇ ਸੀਗੇ ਪੰਜਾਬ ਦੇ ਸਰਕਾਰੀ ਕਾਲਜਾਂ 'ਚ, ਹੁਣ ਉੱਥੇ 300 ਦੇ ਕਰੀਬ ਬੰਦਾ ਪੜ੍ਹਾ ਰਿਹਾ। 80% ਦਾ ਅੰਕੜਾ ਬਹੁਤ ਵੱਡਾ ਅੰਕੜਾ ਹੁੰਦਾ, ਜਿਹਦਾ ਰਿਜ਼ਲਟ ਇਹ ਨਿਕਲਿਆ ਕਿ ਜਿਹੜਾ ਪੰਜਾਬ ਹੈ ਉਹ ਪੰਜਾਬ ਦੀ ਉੱਚ ਸਿੱਖਿਆ ਦੀ ਜਿਹੜੀ ਅਨੁਪਾਤ ਹੈ ਉਹ ਮੇਰੇ ਹਿਸਾਬ ਨਾਲ 19% ਹੈ ਅਤੇ ਆਪਣੇ ਦੇਸ਼ ਦਾ 27% ਆ ਪੂਰੇ ਭਾਰਤ ਦਾ। ਆਪਾਂ ਆਪਣੇ ਆਪ 'ਚ ਮੰਨਦੇ ਹਾਂ ਕਿ ਆਪਣਾ ਪੰਜਾਬ ਬੜਾ ਖਾਂਦਾ ਪੀਂਦਾ ਆਰਥਿਕ ਪੱਖੋਂ ਰੱਜਾ ਪੱਜਾ ਸੂਬਾ, ਪਰ ਆਪਣੀ ਜਿਹੜੀ ਉੱਚ ਸਿੱਖਿਆ ਦਾ ਰੇਟ ਆ ਉਹ ਪੂਰੇ ਦੇਸ਼ ਦੇ ਨਾਲੋਂ, ਮਤਲਬ ਪੂਰੇ ਦੇਸ਼ ਦੇ ਨਾਲੋਂ ਕਾਫੀ ਪਰਸੈਂਟ ਘੱਟ ਹੈ। ਤੇ ਅਸੀਂ ਇਸ ਬਾਰੇ ਇਹ ਵੀ ਜਾਣਨਾ ਚਾਹਾਂਗੇ ਕਿ ਜਿਹੜਾ ਇਹ ਮੋਰਚਾ ਵਿੱਢਿਆ ਗਿਆ ਇਹ ਕਿਵੇਂ ਇਹਦਾ ਮਤਲਬ ਆਗਾਜ਼ ਹੋਇਆ, ਇਹ ਕਿੱਥੋਂ ਸ਼ੁਰੂ ਹੋਇਆ, ਕਿਹਨਾਂ ਨੇ ਸ਼ੁਰੂ ਕੀਤਾ, ਕਿਹਦਾ ਇਹਦੇ 'ਚ ਯੋਗਦਾਨ? ਆਗਾਜ਼ ਵੀਰੇ ਕਿਸੇ ਐਸਾ 'ਚ ਇੱਕ ਬੰਦੇ ਦਾ ਯੋਗਦਾਨ ਨਹੀਂ ਹੈਗਾ, ਇਹ ਅਸਲ ਦੇ ਵਿੱਚ ਸੋਸ਼ਲ ਮੀਡੀਆ ਤੋਂ ਸ਼ੁਰੂ ਕੀਤੀ ਗਈ ਆ ਚੀਜ਼। ਜਿਵੇਂ ਤੁਹਾਨੂੰ ਪਤਾ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਦੌਰ ਆ, ਅੱਗੇ ਪੰਜਾਬ ਦੀ ਇਲੈਕਸ਼ਨ ਆਉਣ ਵਾਲੀ ਆ, ਆਪਾਂ ਕੰਮ ਆਮ ਹੀ ਦੇਖਦੇ ਹਾਂ ਜਿਹੜੀ ਅਸਲ ਦੇ ਵਿੱਚ ਹੋਣੀ ਨਹੀਂ ਚਾਹੀਦੀ ਚੀਜ਼। ਇਹ ਸਰਕਾਰਾਂ ਨੇ ਇੱਕ ਬੜੀ ਮਾੜੀ ਰਵਾਇਤ ਪਾਲੀ ਹੋਈ ਆ ਵੀ ਜਦੋਂ ਵੀ ਲੋਕਾਂ ਨੂੰ ਕੋਈ ਸਹੂਲਤ ਉਹਨਾਂ ਦਾ ਹੱਕ ਬਣਦਾ, ਜਿਹੜੀ ਹੱਕ ਦੇਣਾ ਜਿਹੜਾ, ਉਹ ਇਹਨਾਂ ਨੇ ਉਹਨਾਂ ਨੂੰ 4-5 ਸਾਲ ਤਰਸਾਈ ਜਾਂਦੇ ਨੇ। ਜਦੋਂ ਲੋਕਾਂ ਨੂੰ ਇਹ ਮਹਿਸੂਸ ਹੋਣ ਲੱਗ ਜਾਂਦਾ ਵੀ ਇਹ ਬਹੁਤ ਵੱਡੀ ਚੀਜ਼ ਆ ਤਾਂ ਉਦੋਂ ਵੋਟਾਂ ਦੇ ਨੇੜੇ ਆ ਕੇ ਦੇ ਦਿੰਦੇ ਨੇ, ਹੈ ਨਾ। ਚਲੋ ਉਹ ਹੁਣ ਟਾਈਮ ਜਾਂ ਵੋਟਾਂ ਦਾ ਅੱਗੇ ਆਉਣ ਵਾਲਾ 2022 ਦਾ, ਤਾਂ ਸਾਰਿਆਂ ਨੇ ਜਿਹੜੇ ਰਿਸਰਚ ਸਕਾਲਰ ਨੇ ਪੰਜਾਬ ਦੇ ਸਾਰੀਆਂ ਯੂਨੀਵਰਸਿਟੀਆਂ ਦੇ, ਉਹਨਾਂ ਨੇ ਰਲ ਮਿਲ ਕੇ ਕੁਛ ਭਰਾਵਾਂ ਨੇ ਵੀਰਾਂ ਨੇ ਸਲਾਹ ਕੀਤੀ ਕਿ ਆਪਾਂ ਇਸ ਚੀਜ਼ ਨੂੰ ਸੋਸ਼ਲ ਮੀਡੀਆ 'ਤੇ ਲੈ ਕੇ ਜਾਈਏ ਵੀ ਜਦੋਂ ਵੀ ਕੋਈ ਪੋਲੀਟੀਕਲ ਲੀਡਰ ਆ ਜਿਹੜਾ ਪੋਸਟ ਪਾਊਗਾ ਜਾਂ ਕੋਈ ਗੱਲ ਕਰਦਾ ਤਾਂ ਆਪਾਂ ਆਪਣੀ ਮੰਗ ਉੱਥੇ ਰੱਖੀਏ। ਤਾਂ ਉੱਥੋਂ ਅਸੀਂ ਇਕੱਠੇ ਹੁੰਦੇ ਹੁੰਦੇ ਬੜੇ ਵਧੀਆ ਤਰੀਕੇ ਨਾਲ ਔਰਗਨਾਈਜ਼ ਹੋਏ ਹਾਂ, ਅਤੇ ਇਹਦੇ ਵਿੱਚ ਤੁਸੀਂ ਮੰਨ ਲਓ ਵੀ ਜਿਹੜੀਆਂ ਪੰਜਾਬ ਦੀਆਂ 3 ਯੂਨੀਵਰਸਿਟੀਆਂ ਨੇ ਉਹਨਾਂ ਦੇ ਵਿੱਚ 7-7 ਮੈਂਬਰੀਆਂ ਕਮੇਟੀਆਂ ਬਣਾਈਆਂ ਗਈਆਂ, ਟੋਟਲ 21 ਮੈਂਬਰੀ ਕਮੇਟੀ ਬਣਾਈ ਗਈ, ਉਹਦਾ ਮੈਂ ਵੀ ਮੈਂਬਰ ਹਾਂ ਪੰਜਾਬ ਯੂਨੀਵਰਸਿਟੀ ਵੱਲੋਂ। ਇੱਕ ਇਹਦਾ ਅਸੀਂ ਕਾਲ ਦਿੱਤੀ ਸੀ ਡਿਗਰੀਆਂ ਫੂਕਣ ਲਈ, ਪਿੱਛੇ ਜੇ ਕੁਛ ਦਿਨਾਂ ਦੀ ਗੱਲ ਹੈ, ਡਿਗਰੀਆਂ ਸਾਰੀਆਂ ਯੂਨੀਵਰਸਿਟੀਆਂ ਦੇ ਗੇਟਾਂ 'ਤੇ ਡਿਗਰੀਆਂ ਨੂੰ ਅੱਗ ਲਾਈ ਗਈ ਵਿਰੋਧ ਵਜੋਂ। ਦੇਖੋ ਡਿਗਰੀਆਂ ਨੂੰ ਅੱਗ ਲਾਉਣਾ ਕਿੱਡਾ ਮੰਦਭਾਗਾ ਸ਼ਬਦ ਹੈ, ਹੈ ਨਾ। ਜਿਨ੍ਹਾਂ ਨੂੰ ਲੋਕ ਡਰਾਇੰਗ ਰੂਮਾਂ 'ਚ ਸ਼ੀਸ਼ਿਆਂ 'ਚ ਜੜਾ ਜੜਾ ਕੇ ਰੱਖਦੇ ਨੇ ਉਹਨਾਂ ਨੂੰ ਤੁਸੀਂ ਅੱਗ ਲਾ ਰਹੇ ਹੋ, ਹੈ ਨਾ, ਮਤਲਬ ਇੱਦੂ ਮੰਦਭਾਗੀ ਚੀਜ਼ ਕੋਈ ਹੋ ਨਹੀਂ ਸਕਦੀ। ਅਤੇ ਹੁਣ ਅੱਜ ਇਹ ਤੁਸੀਂ ਇਹ ਮੰਨ ਲਓ ਵੀ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਔਰਗਨਾਈਜ਼ ਕੀਤੀ ਹੋਈ ਚੀਜ਼ ਆ, ਕੁਛ ਬੰਦੇ ਜਿਹੜੇ ਸਾਡੇ ਸੀਨੀਅਰ ਨੇ ਭਰਾ ਉਹ ਲੱਗੇ ਹੋਏ ਨੇ, ਤਾਂ ਬੜੇ ਵਧੀਆ ਲੋਕਾਂ ਦਾ ਰਿਸਪੋਂਸ ਹੈ, ਸਾਰੇ ਸੱਚ ਕੋਲ ਇਕੱਠੇ ਹੋਏ ਆ ਅਤੇ ਅੱਜ ਇੱਥੇ ਆਏ ਆ। ਕੋਈ ਕਿਸੇ ਦਾ ਮਤਭੇਦ ਨਹੀਂ, ਕੋਈ ਵਿਵਾਦ ਨਹੀਂ ਹੈ, ਇਸ ਗੱਲ ਨੂੰ ਅੱਗੇ ਕਿਵੇਂ ਲੈ ਕੇ ਜਾਣਾ ਉਹਦੇ ਲਈ ਅੱਜ ਸਾਰੇ ਭਰਾ ਖੜੇ ਨੇ। ਇਹ ਕਮੇਟੀ ਫੈਸਲਾ ਕਰੂਗੀ ਕਿਵੇਂ ਇਹਦੀਆਂ ਜਿਹੜੀਆਂ ਇਹਨੂੰ ਔਰਗਨਾਈਜ਼ ਕੀਤਾ ਜਾਂਦਾ, ਕਿਵੇਂ ਜਥੇਬੰਦ ਕੀਤਾ ਜਾਊਗਾ। ਅੱਗੇ ਅਸੀਂ ਹੋਰ ਵੀਰ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂ। ਵੀਰ ਜੀ, ਆਪਦੀ ਜਾਣ ਪਛਾਣ ਕਰਾਓ। ਮੇਰਾ ਨਾਮ ਕਰਮਜੀਤ ਸਿੰਘ ਹੈ ਜੀ, ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਹਾਂ ਅਤੇ ਮੈਂ ਇਕਨੋਮਿਕਸ ਡਿਪਾਰਟਮੈਂਟ ਦੇ ਵਿੱਚ PhD ਕਰਦਾ। ਬਾਈ, ਤੁਹਾਡੇ ਤੋਂ ਇਹ ਜਾਣਨਾ ਚਾਹਾਂਗੇ, ਜਿਹੜਾ ਅੱਜ ਇਹ ਪ੍ਰੋਗਰਾਮ ਦਿੱਤਾ ਗਿਆ ਸੀ, ਧਰਨਾ ਲਾਇਆ ਗਿਆ, ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀ, ਇਹਦੇ ਵਿੱਚ ਕੀ ਦਿੱਤਾ ਗਿਆ, ਕੀ ਮੰਗ ਪੱਤਰ ਦਿੱਤਾ ਗਿਆ, ਜਿਹੜਾ ਉਹ ਇਹ ਸਾਰੀ ਕਾਰਵਾਈ ਬਾਰੇ ਅੱਜ ਦੀ ਬਾਰੇ ਸਾਨੂੰ ਦੱਸੋ। ਜਿਹੜੀ ਅੱਜ ਦੀ ਕਾਰਵਾਈ ਹੈ ਜੀ, ਇਹ ਸਾਰਾ ਜਿਹੜਾ ਸਾਡਾ ਸਰਕਾਰੀ ਕਾਲਜ ਹੈ ਜਿਹੜੇ ਉਹਨਾਂ ਦੇ ਵਿੱਚ ਪਿਛਲੇ 25 ਸਾਲਾਂ ਤੋਂ ਕੋਈ ਭਰਤੀ ਨਹੀਂ ਹੋ ਰਹੀ ਅਤੇ ਉਹ ਪੂਰੀ ਤਰ੍ਹਾਂ ਵਿਹਲੇ ਹੋ ਚੁੱਕੇ ਨੇ, ਪੂਰੀ ਤਰ੍ਹਾਂ ਜਿਹੜੇ ਉਹਨਾਂ ਦੇ ਵਿੱਚ ਸਰਕਾਰੀ ਪ੍ਰੋਫੈਸਰ ਨੇ ਉਹਨਾਂ ਦੇ ਵਿੱਚ ਕੋਈ ਨਹੀਂ ਹੈਗਾ। ਉੱਥੇ ਜਿਹੜੇ ਅਸੀਂ ਰਿਸਰਚ ਸਕਾਲਰ ਹੈ, ਅਸੀਂ ਜੇ ਅਸੀਂ ਗੈਸਟ ਫੈਕਲਟੀ ਜਾਂ ਅਸੀਂ ਕੰਟਰੈਕਟ ਜਾਂ ਅਸੀਂ ਰਿਸੋਰਸ ਪਰਸਨ ਐਜ ਏ ਰਿਸੋਰਸ ਪਰਸਨ ਅਸੀਂ ਜੁਆਇਨ ਕਰਦੇ ਹਾਂ ਤਾਂ ਉੱਥੇ ਸਾਡਾ ਹੀ ਸ਼ੋਸ਼ਣ ਕੀਤਾ ਜਾਂਦਾ ਹੈ। ਦੂਸਰੀ ਗੱਲ, ਜੇ ਅਸੀਂ ਨੂੰ ਪੇਂਡੂ ਐਂਗਲ ਤੋਂ ਦੇਖਦੇ ਹਾਂ ਤਾਂ ਸਾਡੀ ਜਿਹੜੇ ਪਿੰਡਾਂ ਦੇ ਬੱਚੇ ਹੈ ਉਹ ਇਫੈਕਟ ਹੁੰਦੇ ਆ, ਕਿਉਂਕਿ ਉਹਨਾਂ ਦੀ ਪੜ੍ਹਾਈ ਪ੍ਰੋਪਰ ਤਰੀਕੇ ਨਾਲ ਲਿਜੀਬਲ ਕੈਂਡੀਡੇਟ ਉਹਨਾਂ ਨੂੰ ਪੜ੍ਹਾ ਨਹੀਂ ਰਹੇ। ਦੂਜੀ ਗੱਲ, ਜਿਹੜੀ ਸਾਡੀ ਮੰਗ ਹੈ, ਜਿਹੜੇ ਏਡਡ ਕਾਲਜ ਨੇ ਜਾਂ ਯੂਨੀਵਰਸਿਟੀਆਂ ਯੂਨੀਵਰਸਿਟੀਆਂ ਦੇ ਕੰਸਟੀਟੂਐਂਟ ਕਾਲਜ ਨੇ ਜਾਂ ਜਿਹੜੇ ਨੇਬਰਹੁੱਡ ਕੈਂਪਸ ਨੇ, ਉਹਨਾਂ ਦੇ ਵਿੱਚ ਵੀ ਗੌਰਮੈਂਟ ਇੱਕ ਇਸ ਤਰੀਕੇ ਨਾਲ ਤੁਰੀ ਹੋਈ ਹੈ ਵੀ ਇਹਨਾਂ ਨੂੰ ਇੱਕ ਜਗਾੜ ਜਿਹੇ ਤਰੀਕੇ ਦੇ ਨਾਲ ਵੀ ਇਹਨਾਂ ਨੂੰ ਚਲਾਇਆ ਜਾਵੇ। ਕਿਤੋਂ ਕੋਈ ਬੰਦਾ ਫੜ ਲਓ, ਕੋਈ ਪੜ੍ਹਾ ਗਿਆ, ਕੋਈ 5 ਦਿਨਾਂ ਲਈ ਪੜ੍ਹਾ ਗਿਆ, ਕੋਈ 6 ਮਹੀਨਿਆਂ ਲਈ ਪੜ੍ਹਾ ਗਿਆ, ਕੋਈ 10 ਦਿਨਾਂ ਲਈ ਪੜ੍ਹਾ ਗਿਆ, ਉਹ ਪੰਜਾਬ ਦੀ ਜਿਹੜੀ ਹਾਇਰ ਐਜੂਕੇਸ਼ਨ ਹੈ ਉਹਦੇ ਵਿੱਚ ਕਿਸੇ ਦਾ ਇੰਟਰਸਟ ਨਹੀਂ ਹੈਗਾ ਇਸ ਤਰ੍ਹਾਂ। ਇਸ ਕਰਕੇ ਅਸੀਂ ਜਿਹੜੀ ਸਾਡੀ ਮੇਨ ਮੰਗ ਹੈ, ਜਿਹੜੇ ਰੈਗੂਲਰ ਟੀਚਰ ਹੈ ਉਹ
पर जो अलग होया गा पंजाब दे विच इदू बाद विच कॉलेजां दी गिणती जिहड़ी उह घटी आ हरियाणे दे विच वधी आ उहदे बारे की कहना चाहोगे? देख लो जी इत्थों तुसीं हिसाब ला सकते हो जिहड़े पंजाब दे विच 47 कॉलेज ने पंजाब दी जिहड़ी कि पापूलेशन 3 करोड़ है हरियाणा जिहड़ा साढ़े चो टुट के बणिया है उहदी पापूलेशन है जिहड़ी 2.5 करोड़ है ते उहदे 170 कॉलेज ने ते जिहड़ा हिमाचल है उहदे 94 कॉलेज ने इवन कि उहदी जिहड़ी पापूलेशन है 1 करोड़ दे लगभग है ਇਹ ਤੁਸੀਂ ਅੰਕੜੇ ਤੋਂ ਹਿਸਾਬ ਕਿਤਾਬ ਲਾ ਸਕਦੇ ਹੋ ਵੀ ਜਿਹੜੀ ਪੰਜਾਬ ਦੀ ਹਾਇਰ ਐਜੂਕੇਸ਼ਨ ਦੀ ਹਾਲਤ ਬਣੀ ਹੋਈ ਹੈ ਉਹਨੂੰ ਤੁਸੀਂ ਚੰਗੇ ਤਰੀਕੇ ਨਾਲ ਸਮਝ ਸਕਦੇ ਹੋ ਵੀ ਪੰਜਾਬ ਕਿੰਨਾ ਪਿਛੜ ਚੁੱਕਿਆ ਹੈ ਉਹਨਾਂ ਸਟੇਟਾਂ ਦੇ ਮੁਕਾਬਲੇ ਜਿਹੜੀਆਂ ਕਦੇ ਸਾਡਾ ਹੀ ਇੱਕ ਸਬਸਿਡਰੀ ਰਹੀਆਂ ਹੋਈਆਂ ਗਈਆਂ ਜਿਹੜਾ ਕਦੇ ਸਾਡਾ ਹੀ ਪਾਰਟ ਹੁੰਦੀਆਂ ਸੀਗੀਆਂ। ਦੂਜੀ ਗੱਲ ਹੁਣ ਪੰਜਾਬ ਹਰਿਆਣੇ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ 14 ਨਵੇਂ ਕਾਲਜ ਖੋਲ੍ਹੇ ਉਹਨਾਂ ਦੇ ਵਿੱਚ ਜਿਹੜੀਆਂ ਪੋਸਟਾਂ ਸੈਂਕਸ਼ਨ ਹੁੰਦੀਆਂ 238 ਅਤੇ ਜਿਹੜੀਆਂ ਨੌਨ ਟੀਚਿੰਗ ਦੀਆਂ ਹੁੰਦੀਆਂ ਉਹ ਅਲੱਗ ਤੋਂ ਹੁੰਦੀਆਂ। ਪੰਜਾਬ ਦੇ ਵਿੱਚ ਇਹਨਾਂ ਨੇ ਬਜਟ ਦੇ ਵਿੱਚ ਮੈਨੀਫੈਸਟੋ ਦੇ ਵਿੱਚ 50 ਕਾਲਜ ਕਹਿੰਦੇ ਆ ਇਹਨਾਂ ਨੇ 16 ਕਾਲਜ ਖੋਲ੍ਹੇ ਉਹਦੇ ਵਿੱਚ ਸਿਰਫ 160 ਪੋਸਟਾਂ ਸੈਂਕਸ਼ਨ ਕਰਦੇ ਆ। ਮਤਲਬ ਜੇ ਕਰ ਵੀ ਰਹੇ ਹਾਇਰ ਐਜੂਕੇਸ਼ਨ ਦੇ ਵਿੱਚ ਕੰਮ ਤਾਂ ਬੜੇ ਹਿਡਨ ਤਰੀਕੇ ਨਾਲ ਲੋਕਾਂ ਨੂੰ ਮਤਲਬ ਉਸੇ ਤਰ੍ਹਾਂ ਗਲਤ ਚੀਜ਼ਾਂ ਨੂੰ ਪ੍ਰਚਾਰਿਆ ਜਾ ਰਿਹਾ ਅਤੇ ਲੋਕਾਂ ਨੂੰ ਬੁੱਧੂ ਬਣਾਇਆ ਜਾ ਰਿਹਾ ਹੈਗਾ। ਇਸ ਤਰ੍ਹਾਂ ਹਾਇਰ ਐਜੂਕੇਸ਼ਨ ਦੀ ਕੰਡੀਸ਼ਨ ਨੂੰ ਤੁਸੀਂ ਚੰਗੇ ਤਰੀਕੇ ਨਾਲ ਜੇ ਕੰਪੈਰੀਜ਼ਨ ਕਰਦੇ ਹੋ ਤੁਸੀਂ ਅਦਰ ਸਟੇਟਸ ਦੇ ਨਾਲ ਤਾਂ ਤੁਸੀਂ ਦੇਖ ਸਕਦੇ ਹੋ। ਇਸੇ ਗੱਲ ਨੂੰ ਅੱਗੇ ਵਧਾਉਂਦੇ ਹੋਏ ਬਾਈ ਜੀ ਨਾਲ ਅੱਗੇ ਗੱਲ ਤੋਰਦੇ ਹਾਂ। ਬਾਈ ਜੀ ਆਪਣੀ ਜਾਣ ਪਛਾਣ ਕਰਾਓ ਸਾਡੇ ਦਰਸ਼ਕਾਂ ਨੂੰ। ਜੀ ਮੇਰਾ ਨਾਮ ਪਰਮਿੰਦਰ ਸਿੰਘ ਹੈ, ਮੈਂ ਪੰਜਾਬੀ ਡਿਪਾਰਟਮੈਂਟ ਪੰਜਾਬੀ ਯੂਨੀਵਰਸਿਟੀ ਤੋਂ ਰਿਸਰਚ ਸਕਾਲਰ ਹਾਂ PhD। ਹਾਂਜੀ ਬਾਈ ਜੀ, ਜਿਵੇਂ ਕਿ ਆ ਬਾਈ ਨੇ ਦੱਸਿਆ ਕਿ ਜਿਹੜੇ ਪੰਜਾਬ ਦੇ ਵਿੱਚ ਆ ਕਾਲਜਾਂ ਦੀ ਗਿਣਤੀ ਆ ਜਿਹੜੀ ਲਗਾਤਾਰ ਘਟੀ ਆ, ਇਸ ਤੋਂ ਇਲਾਵਾ ਜਿਹੜੇ ਸਰਕਾਰੀ ਕਾਲਜ ਆ ਜਿਹੜੇ ਉਹ ਖਤਮ ਕੀਤੇ ਜਾ ਰਹੇ ਆ, ਇਹਦੇ ਪਿੱਛੇ ਕਾਰਨ ਤੁਸੀਂ ਕੀ ਮੰਨਦੇ ਹੋ, ਕੀ ਕਾਰਨ ਨੇ, ਇਹ ਇਸ ਦੀਆਂ ਤੰਦਾਂ ਕਿੱਥੇ ਜੁੜਦੀਆਂ ਨੇ, ਉਹਦੇ ਬਾਰੇ ਸਾਡੇ ਨਾਲ ਜਾਣਕਾਰੀ ਸਾਂਝੀ ਕਰੋ। ਜੀ ਮੈਂ ਇਹਨੂੰ ਕਈ ਮਤਲਬ ਇਹਨੂੰ ਕਈ ਪੱਖਾਂ ਤੋਂ ਸਮਝਿਆ ਜਾਂਦਾ ਹੈ, ਇਹਨੂੰ ਐਵੇਂ ਵੀ ਸੋਚਿਆ ਜਾਂਦਾ ਵੀ ਇਹ ਅਲੱਗ ਅਲੱਗ ਨੀਤੀਆਂ ਨੇ, ਪਰ ਮੈਨੂੰ ਐਂ ਲੱਗਦਾ ਵੀ ਪੰਜਾਬ ਨਾਲ ਜਾਣ ਬੁੱਝ ਕੇ ਕਿਸੇ ਕਿਸਮ ਦਾ ਧੱਕਾ ਕੀਤਾ ਜਾ ਰਿਹਾ। ਇਹ ਸਾਰੇ ਇਹ ਅੱਜ ਤੋਂ ਨਹੀਂ, ਆਪਾਂ 47 ਤੋਂ ਦੇਖਦੇ ਆ ਰਹੇ ਹਾਂ ਵੀ ਪੰਜਾਬ ਨਾਲ ਕਿਸੇ ਨਾ ਕਿਸਮ ਦਾ ਧੱਕਾ ਕੀਤਾ ਹੀ ਜਾਂਦਾ। ਜਦੋਂ ਸਿੱਖਿਆ ਦੀ ਗੱਲ ਆਉਂਦੀ ਹੈ ਤਾਂ ਹੁਣ ਬਾਈ ਨੇ ਦੱਸਿਆ ਵੀ ਹਰਿਆਣਾ ਆ ਸਾਡੇ ਤੋਂ ਹੀ ਟੁੱਟ ਕੇ ਬਣਿਆ ਆ, ਪੰਜਾਬ ਦਾ ਹਿੱਸਾ ਸੀ, ਹਿਮਾਚਲ ਪੰਜਾਬ ਦਾ ਹਿੱਸਾ ਸੀ, ਉਹ ਕਿਵੇਂ ਅੱਗੇ ਵੱਧ ਗਏ ਇੰਨੀ ਤੇਜ਼ੀ ਨਾਲ, ਉਹਨਾਂ ਦੇ ਸਰਕਾਰੀ ਕਾਲਜ ਇੰਨੇ ਕਿਵੇਂ ਵੱਧ ਗਏ, ਉਹਨਾਂ ਨੂੰ ਪੋਸਟਾਂ ਉਹਨਾਂ ਵਿੱਚ ਕਿਵੇਂ ਸੈਂਕਸ਼ਨ ਹੁੰਦੀਆਂ ਨੇ ਅਤੇ ਪੰਜਾਬ ਵਿੱਚ ਕਿਉਂ ਨਹੀਂ ਹੁੰਦੀਆਂ, ਇਹ ਸਾਨੂੰ ਸੋਚਣ ਦੀ ਲੋੜ ਹੈ ਵੀ ਪੰਜਾਬ ਨਾਲ ਐਸੀ ਕਿਹੜੀ ਖਾਰ ਹੈ ਜਿਹੜੀ, ਕਿਉਂਕਿ ਇਹ ਤਾਂ ਆਪਾਂ ਗੱਲ ਕਹੀਏ ਵੀ ਇਕੱਲਾ ਪੰਜਾਬ ਸਰਕਾਰ ਹੀ ਆਪਣੀ ਮਨਮਰਜ਼ੀ ਕਰ ਰਹੀ ਹੈ ਇਸ ਤਰ੍ਹਾਂ, ਇਹ ਕਿਤੋਂ ਤਾਂ ਤੰਦ ਸੈਂਟਰ ਨਾਲ ਵੀ ਜੁੜਦੀ ਹੋਣੀ ਹੈ ਇਹਦੀ, ਵੀ ਜਿਹੜੀ ਪੰਜਾਬ ਨਾਲ ਇਸ ਕਿਸਮ ਦਾ ਧੱਕਾ ਕੀਤਾ ਜਾ ਰਿਹਾ, ਜੇ ਉਹਦੀ ਆਬਾਦੀ ਹਰਿਆਣੇ ਦੀ 2.5 ਕਰੋੜ ਹੈ, ਸਾਡੀ 3 ਕਰੋੜ ਹੈ, ਉੱਥੇ 170 ਕਾਲਜ ਨੇ, ਸਾਡੇ ਕੋਲ 47 ਜਿਹੜੇ ਉਹ ਵੀ ਚੱਲ ਨਹੀਂ ਰਹੇ, ਜਿਹੜੇ ਹੁਣ ਇਹਨਾਂ ਨੇ ਗੱਲ ਕੀਤੀ ਵੀ ਮੈਨੀਫੈਸਟੋ ਦੇ ਵਿੱਚ 50 ਦਾ ਵਾਅਦਾ ਹੋਇਆ ਸੀ, ਮੈਨੀਫੈਸਟੋ ਵਿੱਚ ਕੈਪਟਨ ਸਰਕਾਰ 50 ਦਾ ਵਾਅਦਾ ਲੈ ਕੇ ਆਈ ਸੀ ਅਤੇ ਜਦੋਂ ਹੁਣ ਅੰਤ ਦੇ ਉੱਤੇ 16 ਕਾਲਜਾਂ 'ਤੇ ਆ ਗਏ ਨੇ, ਉਹ 16 ਦੇ ਵਿੱਚੋਂ ਇੱਕ ਵੀ ਚਾਲੂ ਨਹੀਂ ਹੋਇਆ। ਚਾਲੂ ਕਿਵੇਂ ਕਰ ਰਹੇ ਨੇ ਉਹ ਕਾਲਜਾਂ ਨੂੰ, ਕਾਲਜ ਜਿਹੜੇ ਆਲਰੇਡੀ ਚੱਲ ਰਹੇ ਨੇ ਕਿਸੇ ਨਾ ਕਿਸੇ ਇਲਾਕੇ ਦੇ ਵਿੱਚ, ਉਹਨਾਂ ਦੇ ਵਿੱਚ ਹੀ ਕੈਂਪਸਾਂ ਦੇ ਵਿੱਚ ਨਵੇਂ ਕਾਲਜ ਸ਼ੁਰੂ ਕਰ ਦਿਓ, ਉਹਨਾਂ ਦਾ ਹੀ ਇਨਫਰਾਸਟ੍ਰਕਚਰ ਯੂਜ਼ ਕਰੋ, ਮੇਜ਼ ਕੁਰਸੀਆਂ ਸੋਫੇ ਈਵਨ ਮਤਲਬ ਅਧਿਆਪਕ ਵੀ ਉੱਥੋਂ ਹੀ ਲੈ ਲਓ। ਜਿਹੜੇ ਨਵੇਂ ਕਾਲਜ ਖੋਲ੍ਹ ਰਹੇ ਨੇ ਉਹਨਾਂ ਦੇ ਵਿੱਚ ਗੈਸਟ ਫੈਕਲਟੀ ਜਿਹੜੀ ਚੱਲ ਰਹੀ ਆ ਪੁਰਾਣੀ ਉਹਦੇ ਵਿੱਚੋਂ ਹੀ ਲੈ ਲਓ। ਨਵੇਂ ਕਾਲਜ ਆ ਜਿਹੜੇ ਉਹ ਸਿਰਫ ਕਾਗਜ਼ਾਂ ਦੇ ਵਿੱਚ ਖੋਲ੍ਹੇ ਜਾ ਰਹੇ, ਅਸੀਂ ਇਹ ਕਹਿ ਸਕਦੇ ਹਾਂ? ਬਿਲਕੁਲ ਜੀ ਬਿਲਕੁਲ, ਉਹ ਕਾਗਜ਼ਾਂ ਦੇ ਵਿੱਚ ਆ ਜਦੋਂ ਨਵੀਂ ਭਰਤੀ ਦੇ, ਹੁਣ ਇਹਨਾਂ ਨੇ 16 ਕਾਲਜ ਸੈਂਕਸ਼ਨ ਦੀ ਗੱਲ ਹੋ ਰਹੀ ਹੈ, 16 ਵਿੱਚ 160 ਭਰਤੀ, 160 ਜਣਿਆਂ ਦੀ ਭਰਤੀ, ਮਤਲਬ ਇੱਕ ਕਾਲਜ ਨੂੰ 10 ਬੰਦੇ ਪੜ੍ਹਾਉਣਗੇ, ਇੱਕ ਕਾਲਜ ਨੂੰ 10 ਬੰਦੇ ਪੜ੍ਹਾਉਣਗੇ। ਓਕੇ, ਉਹ ਵੀ ਕਹਿੰਦੇ ਅਸੀਂ ਜਿਹੜੀ ਆਲਰੇਡੀ ਪੜ੍ਹਾ ਰਹੀ ਗੈਸਟ ਫੈਕਲਟੀ ਉਹਦੇ ਵਿੱਚੋਂ ਹੀ ਸਾਰ ਲਾਂਗੇ, ਇਨਫਰਾਸਟ੍ਰਕਚਰ ਵੀ ਪੁਰਾਣੇ ਕਾਲਜਾਂ ਦਾ ਹੀ ਚਲਾ ਲਾਂਗੇ, ਫਿਰ ਕਿਹੋ ਜਿਹੀ ਸਿੱਖਿਆ ਨੂੰ ਇਹ ਵਧਾਉਣਾ ਚਾਹੁੰਦੀ ਹੈ ਜਿਹੜੀ ਪੰਜਾਬ ਸਰਕਾਰ ਹੈ, ਇਹ ਸਾਨੂੰ ਸਮਝਣ ਦੀ ਲੋੜ ਹੈ ਵੀ ਪੰਜਾਬ ਨਾਲ ਕਿਸ ਕਿਸਮ ਦਾ ਧੱਕਾ ਹੋ ਰਿਹਾ, ਕਿਸ ਕਿਸਮ ਦਾ ਧੋਖਾ ਹੋ ਰਿਹਾ। ਅਸੀਂ ਤੁਹਾਡੇ ਜਿਹੜੇ ਅਗਲੇ ਪ੍ਰੋਗਰਾਮ ਆ ਉਹਨਾਂ ਬਾਰੇ ਜਾਣਕਾਰੀ ਸਾਡੇ ਦਰਸ਼ਕਾਂ ਨਾਲ ਸਾਂਝੀ ਕਰਨੀ ਚਾਹਾਂਗੇ। ਕੀ ਪ੍ਰੋਗਰਾਮ, ਕੀ ਵਿਉਂਤਬੰਦੀ ਕੀਤੀ ਗਈ ਹੈ ਇਹ ਸੰਘਰਸ਼ ਨੂੰ ਅੱਗੇ ਤੋਰਨ ਲਈ, ਉਹਦੇ ਬਾਰੇ ਜੇ ਕੋਈ ਜਾਣਕਾਰੀ ਹੈ ਸਾਡੇ ਨਾਲ ਸਾਂਝੀ? ਨਹੀਂ, ਮੈਂ ਹਾਲੇ ਇਸ ਸਮੇਂ ਕੋਈ ਗੱਲ ਕਹਿਣੀ ਨਹੀਂ ਚਾਹੁੰਦਾ ਉਸ ਬਾਰੇ ਅਸੀਂ ਕੀ ਆ, ਪਰ ਅਸੀਂ ਇਹਨੂੰ ਲੰਮਾ ਲਿਜਾਵਾਂਗੇ ਜਿੱਥੇ ਤੱਕ ਲਿਜਾਣਾ ਪਿਆ। ਸਾਡਾ ਜਿਹੜਾ ਮੰਚ ਆ ਉਹ ਸਰਕਾਰੀ ਕਾਲਜ ਬਚਾਓ ਮੰਚ ਆ, ਅਤੇ ਇਹ ਸਰਕਾਰੀ ਕਾਲਜ ਅਸੀਂ ਸਾਰੇ ਸੂਬੇ ਦੇ ਬਚਾਉਣੇ ਨੇ। ਇਸ ਨੂੰ ਇਸ ਹੱਦ ਤੱਕ ਨਾ ਰੱਖਿਆ ਜਾਵੇ ਵੀ ਅਸੀਂ ਕਿਤੇ ਪੋਸਟਾਂ ਨਿਕਲ ਗਈਆਂ, ਅਤੇ ਜਾਂ ਇਹਨੂੰ ਅਸੀਂ ਕਾਲਜ ਸਿੱਖਿਆ ਨੂੰ ਬਚਾਉਣਾ ਪੰਜਾਬ ਦੀ ਨੂੰ। 47 ਤੋਂ ਜਿਹੜੇ 117 ਮੈਂਬਰ ਨੇ ਸਾਡੇ, 117 ਦੀ ਜ਼ਿੰਮੇਵਾਰੀ ਇਹ ਬਣਦੀ ਆ 117 ਕਾਲਜ ਖੋਲ੍ਹ ਕੇ ਦੇਣ ਇੱਥੇ ਦੇ ਲੋਕਾਂ ਨੂੰ। ਜਿਹੜਾ ਗਰੀਬ ਬੱਚਾ ਆ ਉਹ ਕਿੱਥੇ ਪੜੂਗਾ? ਪ੍ਰਾਈਵੇਟ ਕਾਲਜ ਦਾ 20-25 ਹਜ਼ਾਰ ਰੁਪਇਆ ਛੋਟੇ ਕੋਰਸਾਂ ਦੀ ਫੀਸਾਂ ਨੇ, ਉਹ ਕਿੱਥੋਂ ਦੇਣੇ ਆ ਉਹਨਾਂ ਨੇ? ਸੋ ਸਾਡੀ ਇਹੀ ਮੰਗ ਹੈ ਵੀ ਅਸੀਂ ਜਿਹੜੀ ਇਹ ਜਿਹੜਾ ਸੰਘਰਸ਼ ਹੈ ਅਸੀਂ ਅੱਗੇ ਲੈ ਕੇ ਜਾਵਾਂਗੇ ਪੰਜਾਬ ਦੀ ਪੰਜਾਬ ਦੇ ਸਰਕਾਰੀ ਕਾਲਜਾਂ ਨੂੰ ਬਚਾਉਣ,
ते पंजाब दी उच्च सिक्ख्या नूं बचाउण तक दे। हजे असीं जिहड़ा फ्यूचर दा कोई भविख दा कोई भी हले मतलब विचारिया नहीं हैगा, असीं विचार के जरूर तुहाडे नाल गल अगे सांझी करांगे। ਇਹ ਸਨ ਪੰਜਾਬ ਦੇ ਰਿਸਰਚ ਸਕਾਲਰ ਜਿਹੜੇ ਆਪਣੇ ਹੱਕਾਂ ਲਈ, ਆਪਣੇ ਹੀ ਹੱਕਾਂ ਲਈ ਨਹੀਂ ਬਲਕਿ ਪੂਰੇ ਪੰਜਾਬ ਦੇ ਵਿਦਿਆਰਥੀਆਂ ਲਈ, ਉਹਨਾਂ ਦੀ ਉਚੇਰੀ ਸਿੱਖਿਆ ਲਈ ਜਿਹੜੇ ਇੱਥੇ ਸੰਘਰਸ਼ ਕਰ ਰਹੇ ਨੇ, ਅਤੇ ਇਹਨਾਂ ਨਾਲ ਅੱਗੇ ਵੀ ਜੋ ਵੀ ਇਹਨਾਂ ਦਾ ਸੰਘਰਸ਼ ਦੀ ਅਗਲੀ ਵਿਉਂਤਬੰਦੀ ਹੋਈ ਉਹ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਸਾਡੇ ਨਾਲ ਜੁੜੇ ਰਹੋ। ਬਹੁਤ ਬਹੁਤ ਧੰਨਵਾਦ।